ਉਰਝਾ ਕਣਕ ਕੌਮਨੀ ਰਸ ਕਹਾ
ਬੰਦੇ ਸਿਮਰਿਆ ਨਹੀਂ ਕਬੋ ਹੋਤ ਜਾ ਸੰਗ ਸਹਾਈ ਗਾਤੇ
जाने के अपना है अनंत गाते बिन हर की शरणाई बिन हर की शरणाई अधमाई
सिमरियो न कब अधमाई दीन बंद सिमरियो न कब होत जो संग साई मगन रहो मगन रहो माया में निस दिन छुटी न मन की काई अधमाई छुटी न मन की काई कहो नानक अब ना है अनंत गाते अधमाई बिखिया सकत रहो निस्वास अधमाई सब अब गुण सब अब गुण मैं गुण नहीं कोई अधमाई मैं गुण नहीं कोई हमरे अवगुण बहुत बहुत है हमरे अवगुण बहुत बहुत है सब अवगुण में गुण नहीं कोई क्यों कर कंत मिलावा नाम रूप नौ बंके नैना ना कुल टांग ना मीठे बैना अधमाई कंचन नारी में जियो लुभत है अधमाई कंचन नारी में जियो लुभत है मो मीठा माया घर मंदर कोड़े खुशी मन अन रस लाया हर प्रभ चित नया वही अधमाई हर प्रभ चित नया वही
ਕਿਉਂ ਛੁੱਟਾ ਮੇਰੇ ਹਰ ਰਾਇਆ ਮੇਰੇ ਰਾਮ ਮੇਰੇ ਰਾਮ ਇਹ ਨੀਚ ਕਰਮ ਹਰ ਮੇਰੇ ਅਧਮਾਈ ਇਹ ਨੀਚ ਕਰਮ ਹਰ ਮੇਰੇ ਗੁਣਵੰਤਾ ਹਰ ਹਰ ਦਿਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ ਅਧਮਾਈ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ ਕਹੁ ਨਾਨਕ ਸਭ ਅਵਗਣ ਮੋਮੈ ਸਭ ਅਵਗਣ ਮੋਮੈ ਕਹੁ ਨਾਨਕ ਅਬ ਨਾਹੀ ਅਨੰਤ ਗਤ ਸਭ ਅਵਗਣ ਮੋਮੈ ਰੁਕਣਾ ਚਾਹੁੰਦਾ ਜੇ ਅਸੀਂ ਇਸਨੂੰ ਚੰਗੀ ਤਰ੍ਹਾਂ ਨਹੀਂ ਵਿਚਾਰਾਂਗੇ ਲਾਈਨ ਨੂੰ ਬੜਾ ਵੱਡਾ ਭੁਲੇਖਾ ਪੈ ਜਾਏਗਾ ਅਧਮਾਈ ਦਾ ਅਖਰੀ ਅਰਥ ਹੈ ਕਮਜ਼ੋਰੀ ਅਧਵਾਟੇ ਖੜਾ ਹੋਣਾ ਨਾ ਉੱਪਰ ਨਾ ਥੱਲੇ ਅਧੂਰਾਪਨ ਜੀਵਨ ਅਧੂਰਾ ਕਿਸੇ ਕੰਮ ਨਹੀਂ ਅਧੂਰਾ ਕੁਛ ਵੀ ਹੋਵੇ ਭਾਵੇਂ ਕੱਪੜਾ ਸਿਲਾਈ ਕਰਨ ਵਾਲਾ ਅੱਧਾ ਸਿਲ ਕੇ ਭੇਜ ਦੇਵੇ ਕਿਸੇ ਕੰਮ ਨਹੀਂ ਘਰ ਬਣਾਉਣ ਵਾਲਾ ਕੰਟਰੈਕਟਰ ਠੇਕੇਦਾਰ ਅੱਧਾ ਕੰਮ ਕਰੇ ਵਿੱਚੇ ਛੱਡ ਜਾਏ ਕਿਸੇ ਕੰਮ ਨਹੀਂ ਅਧੂਰਾਪਨ ਕੋਈ ਵੀ ਜੀਵਨ ਦਾ ਕਿਸੇ ਕੰਮ ਨਹੀਂ ਤੇ ਜੇ ਜੀਵਨ ਹੀ ਅਧੂਰਾ ਹੋਵੇ ਹੈ ਮੈਂ ਹੈਰਾਨ ਹੁੰਦਾ ਜਦੋਂ ਜੀਵਨ ਖਤਮ ਹੁੰਦਾ ਹੈ ਉਦੋਂ ਲੋਕ ਆਖਦੇ ਨੇ ਹੁਣ ਪੂਰਾ ਹੋ ਗਿਆ ਜਿਸ ਦਿਨ ਜੀਵਨ ਖਤਮ ਹੁੰਦਾ ਹੈ ਨਾ ਜਿਹਨੂੰ ਅਸੀਂ ਮੌਤ ਆਖਦੇ ਹਾਂ ਉਸ ਦਿਨ ਇੱਕ ਲਫ਼ਜ਼ ਸਾਡੇ ਨਾਲ ਜੁੜ ਜਾਂਦਾ ਨਹੀਂ ਜੀ ਅੱਜ ਹੁਣ ਇਹ ਪੂਰਾ ਹੋ ਗਿਆ ਇਹਦਾ ਮਤਲਬ ਜੀਵਨ ਵਿੱਚ ਅਧੂਰਾ ਸੀ ਇਹੋ ਹੀ ਤਾਂ ਕਮੀ ਹੈ ਅਤੇ ਅਵਗਣ ਜਿਹੜੇ ਨੇ ਉਹ ਇਸਨੂੰ ਅਧੂਰਾ ਕੀਤੀ ਬੈਠੇ ਨੇ ਹਰ ਲਾਈਨ ਦੇ ਨਾਲ ਇੱਕ ਦੂਸਰੀ ਲਾਈਨ ਬਿਲਕੁਲ ਅਪੋਜ਼ਿਟ ਹੈ ਦੇਖਿਓ ਕਹੋ ਕਹੋ
ਸਤਿਗੁਰੂ, ਮੈਂ ਆਪਣਾ ਅਧੂਰਾਪਣ, ਆਪਣੀ ਨੀਚਤਾ, ਆਪਣੀ ਕਮੀ, ਅਧੂਰਾਪਣ ਕੀ ਹੁੰਦਾ, ਕਮੀਆਂ, ਆਪਣੀਆਂ ਕਮਜ਼ੋਰੀਆਂ ਕਿਸ ਹੱਦ ਤੱਕ ਤੇਰੇ ਸਾਹਮਣੇ ਪੇਸ਼ ਕਰਾਂ। ਬੜੀ ਲੰਬੀ ਲਿਸਟ ਹੈ। ਮੈਂ ਤਾਂ ਅਵਗਣਾਂ ਦਾ ਭਰਿਆ ਹੋਇਆ ਹਾਂ। ਜੇ ਇੱਕ ਅਵਗਣ ਹੋਵੇ, ਇੱਕ ਨਾ ਭਰੀਆ ਗੁਣ ਕਰ ਦੋਵਾਂ, ਜੇ ਇੱਕ ਭਰੀ ਇੱਕ ਨਾਲ ਭਰਿਆ ਹੋਵਾਂ ਤਾਂ ਮੈਂ ਗੁਣ ਕਿਸੇ ਨਾਲ ਉਸ ਅਵਗਣ ਨੂੰ ਧੋ ਦਿਆਂ। ਪਰ ਮੈਂ ਤਾਂ ਇੱਕ ਅਵਗੁਣ ਦਾ ਭਰਿਆ ਹੋਇਆ ਨਹੀਂ, ਹਰ ਪਾਸੇ ਅਵਗੁਣ ਹੀ ਅਵਗੁਣ ਨੇ। ਮੈਂ ਕਿੱਥੋਂ ਤੱਕ ਆਪਣੇ ਅਵਗੁਣਾਂ ਨੂੰ ਤੇਰੇ ਸਾਹਮਣੇ ਪੇਸ਼ ਕਰਾਂ ਅਤੇ ਕਿਸ ਮੂੰਹ ਨਾਲ ਪੇਸ਼ ਕਰਾਂ, ਕਹੋ ਕਹਾਂ ਆਪਣੀ ਅਦਮਾਈ। ਮਨੁੱਖ ਆਪਣੀ ਅਦਮਾਈ, ਆਪਣੀਆਂ ਕਮਜ਼ੋਰੀਆਂ, ਆਪਣੀਆਂ ਗਲਤੀਆਂ ਛੁਪਾਉਂਦਾ ਰਹਿੰਦਾ ਤਾਂ ਕਿ ਪਤਾ ਹੀ ਨਾ ਲੱਗੇ। ਸਾਰੀ ਜ਼ਿੰਦਗੀ ਇਸ ਕੰਮ ਵਿੱਚ ਗੁਜ਼ਰ ਜਾਂਦੀ ਹੈ ਕਿ ਮੇਰੇ ਅਵਗੁਣਾਂ ਦਾ ਕਿਸੇ ਨੂੰ ਪਤਾ ਨਾ ਲੱਗੇ, ਛੁਪ ਜਾਣ। ਪਰ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਗੱਲ ਆਖ ਦਿੱਤੀ, ਜੀ ਮੈਂ ਕਿੱਥੋਂ ਤੱਕ ਆਪਣੇ ਅਵਗੁਣਾਂ ਨੂੰ ਤੇਰੇ ਸਾਹਮਣੇ ਪੇਸ਼ ਕਰਾਂ, ਕਹਾਂ। ਬੜੀ ਵੱਡੀ ਗਿਣਤੀ। ਹੁਣ ਅਗਲੀ ਲਾਈਨ ਜਿਹੜੀ ਹੈ ਉਹ ਸਾਡੀ ਬਹੁਤ ਵਿਚਾਰਨ ਵਾਲੀ ਹੈ। ਅਦਮਾਈ ਦੀ ਪਹਿਲੀ ਲਿਸਟ ਵਿੱਚ ਇੱਕ ਲਫਜ਼ ਨੇ, ਉਹ ਇਹ ਉਰਜੋ ਕਣਕ ਕਾਮਨੀ ਕੇ ਰਸ। ਇੱਥੇ ਜੇ ਨੂਨਾ ਵਿਚਾਰੀਏ ਬੜਾ ਭੁਲੇਖਾ ਪੈ ਜਾਏਗਾ। ਮੇਰੀ ਕਮਜ਼ੋਰੀ ਦਾ ਕਾਰਨ ਕੀ ਹੈ? ਉਹ ਹੈ ਕਣਕ ਤੇ ਕਾਮਨੀ। ਜੇ ਅਸੀਂ ਸਿੱਧੇ ਅਰਥ ਕਰਾਂਗੇ ਤਾਂ ਇਹਦਾ ਅਰਥ ਬਣੇਗਾ ਸੋਨਾ ਤੇ ਔਰਤ। ਕੀ ਇਹ ਦੋਨੋਂ ਚੀਜ਼ਾਂ ਤਿਆਗ ਦੇਣ ਲਈ ਗੁਰੂ ਨੇ ਆਖਿਆ? ਰੁਕਣਾ ਹੋਏਗਾ, ਮੈਨੂੰ ਸੁਭਾਅ ਹੈ ਆਪਾਂ ਵਿਚਾਰ ਕੇ ਅੱਗੇ ਤੁਰਨਾ ਹੈ। ਲਫ਼ਜ਼ ਬੜੇ ਸਪਸ਼ਟ ਨੇ। ਉਰਜੋ ਕਣਕ ਸੋਨਾ ਕਾਮਨੀ ਕੇ ਰਸ, ਕਣਕ ਅਤੇ ਕਾਮਣੀ, ਸੋਨਾ ਅਤੇ ਔਰਤ। ਹੁਣ ਇਹ ਦੋ ਲਫਜ਼ ਇਕੱਠੇ ਕੀਤੇ ਨੇ, ਇਹ ਇੱਕ ਥਾਂ 'ਤੇ ਨਹੀਂ, ਕਈ ਥਾਵਾਂ 'ਤੇ ਆਏ ਨੇ। ਦੂਜੇ ਲਫਜ਼ਾਂ ਵਿੱਚ ਜਿਹੜਾ ਇਹ ਲਫਜ਼ ਆਏ ਨੇ, ਕੰਚਨ ਨਾਰੀ ਮੈਂ ਜੀਓ ਲੋਬਤ ਹੈ, ਉੱਥੇ ਵੀ ਅਰਥ ਉਹ ਹੈ ਕੰਚਨ ਸੋਨਾ ਨਾਰੀ ਔਰਤ।
ਮੈਂ ਹੈਰਾਨ ਹੋਇਆ ਜਦੋਂ ਇਸ ਨੂੰ ਮੈਂ ਇੱਕ ਥਾਂ ਤੇ ਨਹੀਂ ਕਈ ਥਾਵਾਂ ਤੇ ਜੁੜਵੇ ਦੇਖਿਆ। ਬਾਣੀ ਵਿੱਚ ਸਤਿਗੁਰੂ ਨੇ ਆਖਿਆ, ਕਹਿਣ ਲੱਗੇ, ਜੇਬਾ ਸਵਾਦੀ ਲੀਲਤ ਲੋ, ਜੇਬਾ ਸਵਾਦ ਦੀ ਜਿਵੇਂ ਭਰੀ ਹੋਈ ਲੋਹੇ ਦੀ ਕੁੰਡੀ, ਲੀਲਿਤ ਚੱਬ ਜਾਂਦੀ ਹੈ ਅਤੇ ਫਸ ਜਾਂਦੀ ਹੈ। ਅਤੇ ਕਹਿੰਦੇ ਨੇ ਇਸੇ ਤਰ੍ਹਾਂ ਐਸੇ ਕਣਕ ਕਾਮਨੀ ਵਾਧਿਓ ਮੋ, ਹੈਂ ਉੱਥੇ ਵੀ ਕਣਕ ਕਾਮਨੀ ਲਫਜ਼ ਆ ਗਿਆ। ਸੋਨਾ ਅਤੇ ਔਰਤ ਇਸ ਬੜੀ ਚੰਗੀ ਤਰ੍ਹਾਂ ਦੇਖਣਾ, ਜੇ ਇਹ ਦੋਨੋਂ ਚੀਜ਼ਾਂ ਬਹੁਤ ਮਾੜੀਆਂ ਨੇ ਤਾਂ ਦੂਜਾ ਪੱਖ ਦੇਖਿਓ। ਬਾਣੀ ਆਖ ਰਹੀ ਹੈ, ਗੁਰ ਪਾਰਸ ਹਮ ਲੋਹਾ, ਗੁਰੂ ਪਾਰਸ ਹੈ ਮੈਂ ਲੋਹਾ, ਅਤੇ ਪਾਰਸ ਦਾ ਕੀ ਕੰਮ ਹੈ, ਲੋਹੇ ਨੂੰ ਹੀਰਾ ਨਹੀਂ ਬਣਾਉਂਦਾ, ਕੋਈ ਚੈੱਕ ਨਹੀਂ ਬਣਾਉਂਦਾ, ਸੋਨਾ ਬਣਾਉਂਦਾ ਹੈ, ਸੋਨਾ ਤਾਂ ਮਨ ਹੈ। ਆਪਾਂ ਮੁਕਾਬਲਤਨ ਬਾਣੀ ਨੂੰ ਜਿਉਂ ਜਿਉਂ ਖੋਜ ਕੇ ਵਿਚਾਰਾਂਗੇ ਕੁਝ ਭੇਦ ਖੁੱਲਣਗੇ। ਜੇਬਾ ਸਵਾਦੀ ਲੀਲਤ ਲੋਹੋ, ਐਸੇ ਕਣਕ ਕਾਮਨੀ ਵਾਧਿਓ ਮੋਹ। ਇਵੇਂ ਮੈਂ ਕਣਕ ਤੇ ਕਾਮਨੀ, ਸੋਨੇ ਤੇ ਔਰਤ ਦਾ ਬੱਝਿਆ ਹੋਇਆ ਹੈ, ਇੱਕ ਨਹੀਂ ਅਨੇਕਾਂ ਥਾਵਾਂ 'ਤੇ ਇਹ ਚੀਜ਼ ਆਈ। ਕੰਚਨ ਨਾਰੀ ਦਾ ਅਰਥ ਵੀ ਇਹੋ ਹੈ, ਸੋਨਾ ਅਤੇ ਔਰਤ। ਪਰ ਕਿਹੜੀ ਅਜੀਬ ਗੱਲ ਹੈ, ਗੁਰੂ ਵੀ ਤੈਨੂੰ ਕੰਚਨ ਬਣਾਉਂਦਾ, ਸੋਨਾ ਬਣਾਉਂਦਾ, ਬਲਕਿ ਸ੍ਰੀ ਆਸਾ ਜੀ ਦੀ ਵਾਰ ਦੀ ਇੱਕ ਲਾਈਨ ਹੈ ਜਿਹਦੇ ਵਿੱਚ ਲਫਜ਼ ਨੇ, ਕੰਚਨ ਕਾਇਆ ਕੋਟ ਗਾਏ ਵਿੱਚ ਹਰ ਹਰ ਸਿੱਧਾ, ਕੰਚਨ ਕਾਇਆ ਜੇ ਰੱਬ ਨੂੰ ਪ੍ਰਾਪਤ ਕਰਨਾ। ਸਤਿਗੁਰੂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਔਰਤ ਦੇ ਸੰਬੰਧ ਵਿੱਚ ਇੱਕ ਲਫਜ਼ ਕਹਿ ਦਿੱਤੇ, ਕਹਿਣ ਲੱਗੇ, ਭੰਡ ਜੰਮੀ ਹੈ ਭੰਡ ਨਿੰਮੀ ਹੈ, ਭੰਡ ਮੰਗਣ ਵਿਆਹ ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਬੂਆ ਭੰਡ ਬਾਲੀ ਹੈ
ਠੰਡ ਮੂਆ ਵੰਡ ਬਾਲੀਏ ਵੰਡ ਹੋਵੇ ਬੰਦਾਨ। ਅਗਲੀ ਲਾਈਨ ਅੰਦਰ ਬਿਲਕੁਲ ਸਪਸ਼ਟ ਇੱਕ ਲਫ਼ਜ਼ ਵਰਦੇ ਹਾਂ, ਸੋ ਕਿਉਂ ਮੰਦਾ ਆਖੀਏ ਹੈ ਤੇ ਇੱਥੇ ਕਣਕ ਕਾਮਣੀ ਦੋਹਾਂ ਨੂੰ ਮੰਦਾ ਸਮਝਿਆ ਜਾਏਗਾ। ਛੱਡਣ ਲਈ ਜੋ ਆਖ ਰਹੇ ਨੇ, ਇਹ ਰੁਕਾਵਟ ਜੋ ਆਖ ਰਿਹਾ, ਪਰ ਬੜਾ ਗਹਿਰਾਈ ਵਿੱਚ ਜਾਏ ਵਜੇ ਗੁਰਬਾਣੀ ਦੀ। ਅਸਲ ਵਿੱਚ ਕਣਕ ਕਾਮਣੀ ਇੱਕ ਸੰਗਿਆ ਸੰਪੂਰਨ ਰੂਪ ਵਿੱਚ ਸੰਸਾਰ ਦੀ ਹੈ, ਜਿਹਨੂੰ ਦੂਜੇ ਲਫ਼ਜ਼ਾਂ ਵਿੱਚ ਆਖਾਂਗੇ ਦੌਲਤ ਅਤੇ ਔਰਤ। ਸੋਨਾ ਦੌਲਤ ਦੀ ਸਭ ਤੋਂ ਕੀਮਤੀ ਸੰਗਿਆ ਸੀ, ਜਿਹਦੇ ਕੋਲ ਆਪ ਦੇ ਵਰਤੋਂ ਤੋਂ ਕੁਝ ਵੀ ਜ਼ਿਆਦਾ ਹੋਵੇ ਉਹ ਸੋਨਾ ਲੈ ਕੇ ਰੱਖਦਾ ਸੀ, ਸੋਨੇ ਨਾਲ ਦੌਲਤ ਸੰਭਾਲੀ ਜਾਂਦੀ ਸੀ, ਜਿਹਦੇ ਕੋਲ ਜ਼ਿਆਦਾ ਹੋਵੇ ਉਹ ਅੱਜ ਵੀ ਸੋਨਾ ਲੈ ਕੇ ਰੱਖਿਆ ਜਾਂਦਾ ਹੈ। ਅਤੇ ਦੂਜੇ ਪਾਸੇ ਔਰਤ ਦੌਲਤ ਜਿਹੜੀ ਉਹ ਗੁਜ਼ਰਾਨ ਹੈ, ਦੌਲਤ ਬਿਨਾਂ ਗੁਜ਼ਰਾਨ ਨਹੀਂ। ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ ਕਿ ਜਿਸ ਘਰ ਵਿੱਚ ਦੌਲਤ ਨਾ ਹੋਵੇ ਉੱਥੇ ਤਾਂ ਮੁਸਾਫਰ ਜੇ ਪ੍ਰਾਹੁਣਾ ਵੀ ਘਰ ਆ ਜਾਏ ਤਾਂ ਭੁੱਖਾ ਜਾਂਦਾ ਹੈ, ਘਰ ਘਰ ਵਿੱਚ ਹੈ ਕੁਝ ਨਹੀਂ। ਜਿਨ੍ਹਾਂ ਦੇ ਘਰ ਵਿੱਚ ਨਹੀਂ ਹੋਵੇ, ਥੋੜ੍ਹੀ ਹੋਵੇ, ਉਹ ਵਿਚਾਰਾ ਦਿਨ ਰਾਤ ਭਟਕਦਾ ਕਿਸੇ ਤਰ੍ਹਾਂ ਮੇਰੀ ਇਹ ਥੋੜ੍ਹ ਦੂਰੀ ਹੋ ਜਾਏ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜ੍ਹੀ ਸੋ ਫਿਰੇ ਭਰਮੰਤਾ। ਭਟਕਦਾ ਫਿਰ ਰਿਹਾ, ਇਸ ਲਈ ਦੌਲਤ ਗੁਜ਼ਰਾਨ ਹੈ। ਪਰ ਇੱਕ ਖਿਆਲ ਕਰਿਓ ਸੰਸਾਰ ਲਈ ਕਿੱਡੀ ਅਜੀਬ ਗੱਲ ਹੈ, ਔਰਤ ਸੰਸਾਰ ਦੀ ਜਨਮਦਾਤਾ ਹੈ। ਦੋ ਚੀਜ਼ਾਂ ਨੇ, ਸੰਸਾਰ ਚੱਲਦਾ ਹੈ ਤਿੰਨ ਦੋ ਚੀਜ਼ਾਂ 'ਤੇ, ਉਪਜੈ ਨਿਪਜੈ ਨਿਪਜ ਸਮਾਏ, ਉਸ ਤੋਂ ਬਾਅਦ ਸਮਾ ਜਾਂਦਾ ਹੈ। ਇਹਦੇ ਉਪਜ ਅਤੇ ਨਿਪਜ ਦੋ ਲਫ਼ਜ਼ ਨੇ ਜਿਹੜੇ ਸੰਸਾਰ ਨਾਲ ਸੰਬੰਧਿਤ ਨੇ। ਸੰਸਾਰ ਪੈਦਾ ਹੁੰਦਾ ਅਤੇ ਉਸ ਤੋਂ ਬਾਅਦ ਵੱਧਦਾ ਫੁੱਲਦਾ ਹੈ, ਨਿਪਜੈ ਦਾ ਮਤਲਬ ਹੁੰਦਾ ਹੈ ਵੱਧਦਾ ਫੁੱਲਣਾ। ਜਨਮ ਦਿੰਦੀ ਹੈ ਔਰਤ ਸੰਸਾਰ ਨੂੰ ਅਤੇ ਵੱਧਦਾ ਫੁੱਲਦਾ ਦੌਲਤ ਨਾਲ, ਔਰਤ ਅਤੇ ਦੌਲਤ ਦੋਵਾਂ ਦਾ ਸੰਬੰਧ ਹੈ। ਉਹਨੂੰ ਦੂਜੇ ਲਫ਼ਜ਼ਾਂ ਵਿੱਚ ਕੰਚਨ ਨਾਰੀ ਆਖਦੇ ਹੋ, ਕਣਕ ਕਾਮਣੀ ਆਖਦੇ ਹੋ। ਕਿਹੜੀ ਅਜੀਬ ਗੱਲ ਹੈ, ਜਿੱਥੇ ਸੰਸਾਰਿਕ ਜੀਵਨ ਨਹੀਂ ਉੱਥੇ ਔਰਤ ਨਾਲ ਸੰਬੰਧ ਵੀ ਕੋਈ ਨਹੀਂ। ਸੰਸਾਰ ਦੀ ਪੈਦਾਇਸ਼ ਦਾ ਕਾਰਨ ਸਾਧਨ ਔਰਤ ਹੈ। ਹਰ ਪੰਛੀ ਦੇ ਨਾਲ ਵੀ ਇੱਕ ਮਦੀਨ ਹੈ, ਫੀਮੇਲ ਹੈ। ਹਰ ਜਾਨਵਰ ਦੇ ਨਾਲ ਵੀ ਇੱਕ ਫੀਮੇਲ ਹੈ। ਨੇ ਜੇ ਨਾ ਹੋਵੇ ਸੰਸਾਰ ਪੈਦਾ ਹੀ ਨਾ ਹੋਵੇ, ਸੰਸਾਰ ਦੀ
ਹੋਂ ਦੀ ਇੱਥੇ ਖੜ੍ਹੀ ਹੈ ਅਤੇ ਸੰਸਾਰ ਨੇ ਪੈਦਾ ਹੁੰਦਿਆਂ ਨਿਪਜ ਲਈ ਉਹਨੂੰ ਦੌਲਤ ਚਾਹੀਦੀ ਹੈ। ਜੇ ਸੰਸਾਰ ਵਿੱਚ ਜੀਵਨ ਮਿਲ ਜਾਏ ਘਰ ਵਿੱਚ ਕੁਝ ਨਹੀਂ ਤਦ ਵੀ ਨਹੀਂ ਗੁਜ਼ਾਰਾ। ਇਸ ਲਈ ਔਰਤ ਅਤੇ ਦੌਲਤ ਦੋਵਾਂ ਦਾ ਆਪਸੀ ਪੱਕਾ ਰਿਸ਼ਤਾ ਹੈ। ਇੱਥੇ ਵੀ ਕਣਕ ਕਾਮਣੀ ਤੋਂ ਭਾਵ ਹੈ ਔਰਤ ਅਤੇ ਦੌਲਤ। ਪਰ ਹੈ ਕਿਹਦੇ ਲਈ ਗੁਰੂ ਇੱਥੇ ਕਿਉਂ ਮਨਾ ਕਰ ਰਿਹਾ? ਹੈ ਕਿਹਦੇ ਲਈ? ਸੰਸਾਰ ਲਈ, ਨਿਰੰਕਾਰ ਲਈ ਬਿਲਕੁਲ ਨਹੀਂ। ਆ ਫਰਕ ਇਸ ਸ਼ਬਦ ਦੀਆਂ ਤੁਸੀਂ ਫਿਰ ਲਾਈਨਾਂ ਵਿਚਾਰੋ। ਇੱਕ ਲਾਈਨ ਸੰਸਾਰ ਦੀ ਚੱਲ ਰਹੀ ਹੈ, ਇੱਕ ਨਿਰੰਕਾਰ ਦੀ ਚੱਲ ਰਹੀ। ਦੇਖਿਓ, ਜਗ ਝੂਠੇ ਕੋ ਸੱਚ ਜਾਣ ਕੇ ਸੰਸਾਰ ਦੀ, ਜਗ ਝੂਠੇ ਕੋ ਸੱਚ ਜਾਣ ਕੇ ਤਾਸੋਂ ਰੁਚ ਉਪਜਾਈ, ਤਾਸੋਂ ਰੁਚ ਉਪਜਾਈ। ਅਧਮਾਈ ਕਮਜ਼ੋਰੀ ਬਣ ਗਈ ਸੰਸਾਰ ਦੀ, ਔਰਤ ਅਤੇ ਦੌਲਤ ਦੋਨੋਂ ਚੀਜ਼ਾਂ ਸੰਸਾਰ ਨੂੰ ਪੈਦਾਇਸ਼ ਵਿੱਚ ਬਹੁਤ ਜ਼ਰੂਰੀ ਸਨ ਮੇਰੇ ਨਿਰੰਕਾਰ ਨੇ। ਇਸ ਲਈ ਧਰਤੀ ਨੂੰ ਵੀ ਮਾਂ ਆਖ ਦਿੱਤਾ, ਪਿਓ ਨਹੀਂ ਆਖਿਆ, ਪਿਤਾ ਨਹੀਂ ਆਖਿਆ, ਕਿਉਂਕਿ ਧਰਤੀ ਮਾਤਾ ਹੈ। ਉਹਦੇ ਵਿੱਚੋਂ ਸਾਰੀ ਚੀਜ਼ ਪੈਦਾ ਹੁੰਦੀ ਹੈ। ਅਗਰ ਪਾਣੀ ਨੂੰ ਪਿਤਾ ਆਖ ਦਿਓ ਤਾਂ ਉਹ ਨਿਪਜਦਾ ਹੈ। ਪਾਣੀ ਨਾ ਹੋਵੇ ਧਰਤੀ 'ਤੇ ਪੈਦਾ ਹੋਈ ਹੋਈ ਕੋਈ ਚੀਜ਼ ਹੀ ਨਿਪਜ ਨਹੀਂ ਸਕਦੀ। ਉਪਜੈ ਨਿਪਜੈ, ਪਹਿਲਾਂ ਉਪਜਦਾ ਫਿਰ ਨਿਪਜਦਾ ਹੈ। ਉਪਜਦਾ ਔਰਤ ਤੋਂ ਹੈ, ਨਿਪਜਦਾ ਦੌਲਤ ਨਾਲ ਹੈ। ਦੋਵਾਂ ਚੀਜ਼ਾਂ ਦਾ ਆਪਸੀ ਗੂੜਾ ਸੰਬੰਧ ਹੈ। ਇਸੇ ਲਈ ਕਹਿ ਦਿੱਤਾ, ਜਗ ਝੂਠੇ ਕੋ ਸੱਚ ਜਾਣ ਕੇ ਤਾਸੋਂ ਰੁਚ ਉਪਜਾਈ। ਅਤੇ ਦੂਜੀ ਲਾਈਨ ਫਿਰ ਨਿਰੰਕਾਰ ਦੀ ਆ ਗਈ, ਉਹ ਸੰਸਾਰ ਨਹੀਂ, ਜਗ ਝੂਠਾ ਨਹੀਂ। ਦੀਨ ਬੰਦ ਸਿਮਰਿਆ ਨੇ, ਦੀਨ ਬੰਦ ਸਿਮਰਿਓ ਨੈ ਕਬੂ ਨੈ ਕੀਰਤ ਪ੍ਰਭ ਗਾਈ। ਉਹ ਰੱਬ ਦੇ ਸੰਬੰਧ, ਨਿਰੰਕਾਰ ਦੇ ਸੰਬੰਧ ਵਿੱਚ। ਹੁਣ ਅਗਲੀ ਲਾਈਨ ਫਿਰ ਸੰਸਾਰ ਦੇ ਸੰਬੰਧ ਵਿੱਚ, ਮਗਨ ਰਹੋ ਮਾਇਆ ਮੈਂ ਨਿਸ ਦਿਨ ਦੌਲਤ। ਜੇ ਤੂੰ ਸੰਸਾਰ ਦੇ ਨਾਲ ਜੁੜੇਗਾ ਤਾਂ ਉੱਥੇ ਤੈਨੂੰ ਔਰਤ ਅਤੇ ਦੌਲਤ ਦੋਵਾਂ ਚੀਜ਼ਾਂ ਦੀ ਅਟੁੱਟ ਲੋੜ ਹੈ। ਔਰਤ ਬਿਨਾਂ ਸੰਸਾਰ ਉਪਜ ਨਹੀਂ ਸਕਦਾ, ਦੌਲਤ ਬਿਨਾਂ ਸੰਸਾਰ ਨਿਪਜ ਨਹੀਂ ਸਕਦਾ। ਇਸ ਲਈ ਇਹ ਦੋਨੋਂ ਚੀਜ਼ਾਂ ਦਾ ਰਿਸ਼ਤਾ ਹੈ। ਪਰ ਇੱਕ ਖਿਆਲ ਕਰੀ, ਜੇ ਤੂੰ ਸੰਸਾਰ ਨਾਲੋਂ ਮੂੰਹ ਮੋੜ ਕੇ ਨਿਰੰਕਾਰ ਵੱਲ ਕਰੇਗਾ, ਨਿਰੰਕਾਰ ਵੱਲ ਕਰੇਗਾ ਤਾਂ ਨਾ ਉਹ ਉਪਜਦਾ ਹੈ ਨਾ ਉਹ ਨਿਪਜਦਾ ਹੈ, ਕਿਉਂਕਿ ਉਹ ਸਵੈ ਭੰਗ ਹੈ। ਉਹਨੂੰ ਤਾਂ ਜਨਮ ਦੇਣ ਵਾਸਤੇ ਔਰਤ ਚਾਹੀਦੀ ਨਹੀਂ। ਸਤਿਗੁਰੂ ਨੇ ਬਾਣੀ ਵਿੱਚ ਆਖ ਦਿੱਤਾ, ਕਹਿਣ ਲੱਗੇ
ਨਾ ਤਿਸ ਮਾਤ ਪਿਤਾ ਸੁਤ ਬੰਦਪ ਨਾ ਤਿਸ ਕਾਮ ਨਾ ਨਾਰੀ ਉਹਦਾ ਮਾਤਾ ਪਿਤਾ ਕੋਈ ਨਹੀਂ। ਬਾਬਾ ਕਬੀਰ ਜੀ ਨੇ ਵੀ ਆਖ ਦਿੱਤਾ, ਕਹਿਣ ਲੱਗੇ ਕਬੀਰ ਕੋ ਸੋਮਿਆ ਸੋ ਠਾਕਰ ਜਾਂ ਕੋ ਮਾਈ ਨਾ ਬਾਪੂ ਰੇ, ਨਾ ਉਹਨੂੰ ਨਿਪਜਣ ਦੀ ਲੋੜ ਹੈ ਨਾ ਉਹਨੂੰ ਉਪਜਣ ਦੀ ਲੋੜ ਹੈ। ਉਹ ਸਵੈਭੰਗ ਹੈ, ਆਪਣੇ ਆਪ ਤੋਂ ਪੈਦਾ ਹੋਇਆ। ਨਾ ਉਹਨੂੰ ਮਾਂ ਦੀ ਲੋੜ ਹੈ ਨਾ ਉਹਨੂੰ ਪਿਤਾ ਦੀ ਲੋੜ ਹੈ, ਨਾ ਉਹਨੂੰ ਦੌਲਤ ਦੀ ਲੋੜ ਹੈ ਨਾ ਉਹਨੂੰ ਔਰਤ ਦੀ ਲੋੜ ਹੈ। ਇਸ ਲਈ ਕਹਿਣ ਲੱਗੇ ਇੱਥੇ ਭਾਵ ਸੀ ਤੂੰ ਸੰਸਾਰ ਨਾਲ ਜੁੜ ਕੇ ਜੀਵਨ ਬਿਤਾ ਰਿਹਾ, ਇਹ ਤੇਰੀ ਸਭ ਤੋਂ ਵੱਡੀ ਅਦਮਾਈ ਹੈ। ਦੌਲਤ ਦੇ ਕਈ ਰੂਪ ਨੇ, ਇੱਕ ਨਹੀਂ। ਰੋਟੀ ਵੀ ਦੌਲਤ ਤੋਂ ਮਿਲਦੀ ਹੈ, ਕੱਪੜਾ ਵੀ ਦੌਲਤ ਤੋਂ ਮਿਲਦਾ, ਘਰ ਵੀ ਦੌਲਤ ਤੋਂ ਮਿਲਦਾ, ਇੱਜ਼ਤ ਮਾਣ ਸਨਮਾਨ ਵੀ ਦੌਲਤ ਤੋਂ ਮਿਲਦਾ, ਹਰ ਇੱਕ ਚੀਜ਼ ਦੌਲਤ ਦੇ ਹਿੱਸੇ ਵਿੱਚ ਆਉਂਦੀ ਹੈ। ਅਤੇ ਜੀਵਨ ਜਿਹੜਾ ਹੈ ਸਰੀਰਕ ਜੀਵਨ ਜਿਹੜਾ ਤੇਰੇ ਕੋਲ ਹੈ, ਜਿਹਨੂੰ ਤੂੰ ਦਿਨ ਰਾਤ ਸੰਭਾਲ ਰਿਹਾ, ਅਣਖ ਯਤਨ ਕਰ ਕਾਇਆ ਪਾਲੀ, ਉੱਥੇ ਦੌਲਤ ਦੀ ਲੋੜ ਹੈ। ਮਰਤੀ ਬਾਰਾ ਗਣ ਸੰਗ ਚੋਆ ਚੰਦਨ ਮਰਦਨ ਅੰਗਾ, ਜੇ ਖੁਸ਼ਬੂਆਂ ਲਾਉਣਾ ਤਾਂ ਤਨ ਨਾਲ ਸੰਬੰਧ ਰੱਖਦੀਆਂ ਨੇ। ਕਹਿਣ ਲੱਗੇ ਇਹ ਸਾਰੀਆਂ ਚੀਜ਼ਾਂ ਦੌਲਤ ਅਤੇ ਔਰਤ ਨਾਲ ਸੰਬੰਧ ਰੱਖਦੀਆਂ ਨੇ। ਇਸ ਤੋਂ ਭਾਵ ਹੈ ਜੇ ਤੂੰ ਸੰਸਾਰ ਨਾਲ ਜੁੜੇ ਕੇ ਜੀਵਨ ਬਿਤਾਉਣਾ ਤਾਂ ਬੇਅਰਥ ਕਰ ਰਿਹਾ। ਸਮੁੱਚੇ ਰੂਪ ਵਿੱਚ ਇੱਕ ਲਫਜ਼ ਨੂੰ ਇੱਥੇ ਲਿਆ ਕੇ ਖੜਾ ਕਰਨਾ ਹੈ, ਜੇ ਤੂੰ ਸੰਸਾਰ ਨਾਲ ਜੁੜ ਗਏ, ਕਿਉਂਕਿ ਸੰਸਾਰ ਦਾ ਇੱਕ ਰੂਪ ਨਹੀਂ। ਜਿਵੇਂ ਔਰਤ ਨੇ ਜਿਹੜਾ ਜਾਂ ਸੰਸਾਰ ਨੂੰ ਜਨਮ ਦਿੱਤਾ ਉਹ ਇੱਕ ਰੂਪ ਨਹੀਂ, ਉਹਦੇ ਧੀ ਵੀ ਨੇ, ਉਹਦੇ 'ਚ ਪੁੱਤਰ ਵੀ ਨੇ, ਉਹਦੇ 'ਚ ਭੈਣ ਵੀ ਹੈ, ਉਹਦੇ 'ਚ ਮਾਤਾ ਵੀ ਹੈ, ਉਹਦੇ 'ਚ ਨੂੰਹ ਵੀ ਹੈ, ਉਹਦੇ 'ਚ ਸੱਸ, ਵੱਖ ਵੱਖ ਰੂਪ ਨੇ। ਹਰ ਇੱਕ ਨਾਲ ਆਪਣਾ ਤਰੀਕਾ ਜੀਵਨ ਜੀਵਨ ਦਾ। ਇਸੇ ਤਰ੍ਹਾਂ ਦੌਲਤ ਦੇ ਕਈ ਰੂਪ ਨੇ। ਸੋਨਾ ਤਾਂ ਇੱਕ ਦੌਲਤ ਸਾਂਭਣ ਦਾ ਆਖਰੀ ਰੂਪ ਸੀ। ਇਸ ਲਈ ਕਹਿਣ ਲੱਗੇ ਜੇ ਤੂੰ ਨਿਰੰਕਾਰ ਨਾਲ ਜੁੜਨਾ ਹੈ ਤਾਂ ਨਿਰੰਕਾਰ ਤਾਂ ਸਰੀਰ ਹੈ ਨਹੀਂ, ਉਹ ਸਰੀਰ ਨਹੀਂ। ਇਸ ਲਈ ਸਰੀਰ ਨਾ ਹੋਣ ਕਰਕੇ ਉਹਨੂੰ ਜਨਮ ਦੇਣ ਵਾਸਤੇ ਮਾਂ ਦੀ ਵੀ ਲੋੜ ਨਹੀਂ। ਕਬੀਰ ਕੋ ਸਵਾਮੀ ਐਸੋ ਠਾਕਰ ਜਾਂ ਕੋ ਮਾਈ ਨਾ ਬਾਪੂ ਰੇ, ਉਹਨੂੰ ਮਾਂ ਦੀ ਵੀ ਲੋੜ ਕੋਈ ਨਹੀਂ, ਉਹਨੂੰ ਬਾਪ ਦੀ ਵੀ ਲੋੜ ਕੋਈ ਨਹੀਂ। ਸਰੀਰ ਨਾ ਹੋਣ ਕਰਕੇ ਉਹਨੂੰ ਕੱਪੜੇ ਦੀ ਲੋੜ ਵੀ ਕੋਈ ਨਹੀਂ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਸਤਿਗੁਰੂ ਨੇ ਬਾਣੀ ਵਿੱਚ ਕਿਉਂ ਆਖਿਆ, ਕਹਿਣ ਲੱਗੇ ਮਨ ਮੇਰਿਆ, ਉੱਥੇ ਗੁਰਬਾਣੀ ਦੀ ਤੁਕ ਹੈ ਕਿ ਜੇ ਤੂੰ ਭੋਜਨ ਕਰਨਾ ਹੈ ਤਾਂ ਇਹ ਨਹੀਂ, ਪਹਿਨਣਾ ਰੱਖ ਪਤ ਪਰਮੇਸ਼ਰ ਫਿਰ ਨਾਂਗੇ ਨਹੀਂ ਥੀ ਬਿਨਾ, ਖਾਵਣਾ ਜਿੱਥ ਭੁੱਖ ਨਾ ਲੱਗੇ। ਇਹਦਾ ਮਤਲਬ ਇਹ ਭੋਜਨ ਹੁੰਦਾ ਨਹੀਂ, ਕਿਉਂਕਿ ਇਹ ਭੋਜਨ ਤਾਂ ਸਰੀਰ ਦਾ, ਉਹ ਸਰੀਰ ਹੈ ਨਹੀਂ, ਇਹ ਕੱਪੜਾ ਤਾਂ ਸਰੀਰ ਦਾ, ਉਹ ਸਰੀਰ ਹੈ ਨਹੀਂ। ਅਤੇ ਜਿਸ ਦਿਨ ਤੂੰ ਵੀ ਉਸ ਪਰਮਾਤਮਾ ਨਾਲ ਜੁੜੇਗਾ ਉਸ ਦਿਨ ਤੇਰੇ 'ਤੇ ਆਇਦ ਹੋਵੇਗਾ ਕਿ ਨਾ ਤੂੰ ਦੌਲਤ ਦੇ ਨਾ ਤੂੰ ਔਰਤ ਦੇ ਮੁਹਤਾਜ ਨਹੀਂ, ਕਿਉਂਕਿ
ਉਸ ਮਾਲਕ ਨਾਲ ਅਭੇਦ ਹੋਣ ਦਾ ਨਤੀਜਾ ਇਹ ਹੋਵੇਗਾ, ਜਿਵੇਂ ਬਾਬਾ ਕਬੀਰ ਜੀ ਨੇ ਆਖ ਦਿੱਤਾ, ਕਹਿਣ ਲੱਗੇ, ਅਬ ਤੋ ਜਾਏ ਚੜੇ ਸਿੰਘਾਸਨ, ਮਿਲ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ ਹੈ ਕੋਈ ਨਾ ਸਕੇ ਪਛਾਣੇ। ਹੁਣ ਫਰਕ ਕੋਈ ਨਹੀਂ, ਉਹ ਵੀ ਸਰੀਰ ਨਹੀਂ, ਮੈਂ ਵੀ ਸਰੀਰ ਨਹੀਂ। ਹਾਂ, ਹੁਣ ਮੇਰਾ ਸਰੀਰ ਭਾਵ ਆਤਮਾ ਜਿਹੜਾ, ਕਿਉਂਕਿ ਸਰੀਰ ਤੋਂ ਵੱਖਰੀ ਤਾਂ ਆਤਮਾ ਹੈ, ਉਹ ਹੁਣ ਕੰਚਨ ਹੋ ਗਈ ਹੈ। ਕੰਚਨ ਕਾਇਆ, ਹੁਣ ਤੈਨੂੰ ਇਸ ਉਸ ਕੰਚਨ ਉਸ ਸੋਨੇ ਦੀ ਲੋੜ ਨਹੀਂ ਜਿਹੜਾ ਸਾਂਭ ਸਭ ਤਿਜੋਰੀਆਂ ਵਿੱਚ ਰੱਖਣਾ ਪਵੇ। ਤੇਰਾ ਜੀਵਨ ਹੀ ਕੰਚਨ ਹੋ ਜਾਏ, ਕੀਮਤੀ ਹੋ ਜਾਏ, ਸੋਨਾ ਹੋ ਜਾਏ। ਕੰਚਨ ਕਾਇਆ ਕੋਟਗੜ ਵਿੱਚ ਹਰਿਆ ਸਿੱਧਾ, ਤੇਰਾ ਜੀਵਨ ਹੀ ਕੰਚਨ ਹੋ ਜਾਏ, ਤੇਰਾ ਜੀਵਨ ਹੀ ਦੌਲਤ ਹੋ ਜਾਏ। ਅਤੇ ਫਿਰ ਵਿਸ਼ਵਾਸ ਕਰ, ਜਿਸ ਦਿਨ ਤੇਰਾ ਜੀਵਨ ਦੌਲਤ ਤੋਂ ਬੇਮੁਹਤਾਜ ਹੋ ਗਿਆ, ਜਿਸ ਦਿਨ ਤੇਰਾ ਜੀਵਨ ਔਰਤ ਤੋਂ ਬੇਮੁਹਤਾਜ ਹੋ ਗਿਆ, ਫਿਰ ਕੀ ਹੋਵੇਗਾ? ਸਤਿਗੁਰੂ ਨੇ ਜੋ ਬਾਣੀ ਵਿੱਚ ਆਖਿਆ, ਕਹਿਣ ਲੱਗੇ, ਰੱਬ ਦਾ ਭਗਤ ਜਿਹੜਾ, ਨਾ ਉਹ ਜਨਮਦਾ ਹੈ ਨਾ ਉਹ ਮਰਦਾ ਹੈ, ਕਿਉਂਕਿ ਜਿਹਨੇ ਜਨਮ ਲੈਣਾ ਉਹਨੇ ਮਰਨਾ। ਅਤੇ ਗੁਰੂ ਨੇ ਆਖਿਆ, ਜੀ ਦਾਨ ਦੇ ਭਗਤੀ ਲੈਣ ਹਰਸੋਂ ਲੈਣ ਮਿਲਾਇਆ। ਇਸ ਲਈ ਗੁਰੂ ਅਭੇਦਤਾ ਦੀ ਗੱਲ ਕਰ ਰਹੇ ਨੇ, ਕਹਿੰਦੇ ਨੇ ਮੈਂ ਤੈਨੂੰ ਦੇਖ ਰਿਹਾ, ਤੂੰ ਸੰਸਾਰਕ ਬਣ ਕੇ ਜੀਉ ਰਿਹਾ, ਨਿਰੰਕਾਰ ਨਾਲ ਤੇਰਾ ਸੰਬੰਧ ਟੁੱਟ ਗਿਆ ਹੈ। ਜਿਸ ਦਿਨ ਤੇਰਾ ਸੰਬੰਧ ਨਿਰੰਕਾਰ ਨਾਲ ਜੁੜ ਜਾਏਗਾ, ਉਸ ਦਿਨ ਨਾ ਤੈਨੂੰ ਦੌਲਤ ਦੀ ਭੁੱਖ ਰਹੇਗੀ, ਨਾ ਤੂੰ ਔਰਤ ਦੇ ਜਨਮ ਦਾ ਮੁਹਤਾਜ ਰਹੇਗਾ। ਜਿਸ ਦਿਨ ਤੂੰ ਤੇਰੀ ਧਿਆਨ ਫਿਰ ਸਰੀਰ ਵੱਲ ਨਹੀਂ ਆਤਮਾ ਵੱਲ ਹੋਏਗਾ, ਅਤੇ ਆਤਮਾ ਜਿਹੜੀ ਹੈ ਉਹ ਸਰੀਰ ਨਹੀਂ, ਉਹਨੂੰ ਕੱਪੜਾ ਨਹੀਂ ਪਹਿਨਾਇਆ ਜਾ ਸਕਦਾ, ਉਹਨੂੰ ਭੋਜਨ ਨਹੀਂ ਛਕਾਇਆ ਜਾ ਸਕਦਾ। ਕਹਿਣ ਲੱਗੇ, ਜਿਸ ਦਿਨ ਤੂੰ ਆਤਮਾ ਦੇ ਤਲ 'ਤੇ ਜੀਵੇਂਗਾ, ਸਰੀਰ ਦੇ ਤਲ ਤੋਂ ਹਟ, ਕਿਉਂਕਿ ਜਿੰਨਾ ਖਿਲਾਰਾ ਹੈ ਉਹ ਮਨੁੱਖ ਦਾ ਸੰਸਾਰਕ ਉਹ ਸਰੀਰ ਕਰਕੇ ਹੈ। ਘਰ ਦੀ ਲੋੜ ਹੈ ਤਾਂ ਸਰੀਰ ਨੂੰ, ਆਤਮਾ ਨੂੰ ਕੋਈ ਲੋੜ ਨਹੀਂ। ਜੇ ਜਹਾਜ਼ਾਂ 'ਤੇ ਸਫ਼ਰ ਕਰਦਾ ਤਾਂ ਸਰੀਰ ਕਰਦਾ ਹੈ, ਆਤਮਾ ਤਾਂ ਨਹੀਂ ਕਰਦੀ। ਜੇ ਕੱਪੜੇ ਪਾਉਂਦਾ ਤਾਂ ਸਰੀਰ ਪਾਉਂਦਾ, ਅਸੀਂ ਮੇਚਾ ਦਿੰਦੇ ਹਾਂ, ਸਾਈਜ਼ ਦਿੰਦੇ ਹਾਂ ਤਾਂ ਸਰੀਰ ਦਾ ਦਿੰਦੇ ਹਾਂ, ਕਦੇ ਆਤਮਾ ਦਾ ਵੀ ਦਿੱਤਾ। ਮਨੁੱਖ ਹਰ ਇੱਕ ਚੀਜ਼ ਤੋਂ ਬੇਮੁਹਤਾਜ ਹੋ ਜਾਏਗਾ ਜਿਸ ਦਿਨ ਉਹ ਸਰੀਰ ਦੀ ਸਤਾ ਤੋਂ ਆਤਮਿਕ ਸਤਾ 'ਤੇ ਆਵੇਗਾ। ਜਿਸ ਦਿਨ ਸਰੀਰ ਦੀ ਸਤਾ ਖਤਮ ਹੋਏਗੀ, ਉਸ ਦਿਨ ਰੱਬ ਵਿੱਚ ਅਤੇ ਮਨੁੱਖ ਵਿੱਚ ਕੋਈ ਭੇਦ ਨਹੀਂ ਰਹੇਗਾ, ਕਿਉਂਕਿ ਨਿਰੰਕਾਰ ਦੀ ਸਤਾ ਦਾ ਦਲੀਲ ਰੂਪ ਹੀ ਇਹੋ ਹੈ ਕਿ ਉਹ ਸਰੀਰ ਨਹੀਂ ਮੈਂ। ਇਸ ਲਈ ਇੱਕ ਵਾਰੀ ਨਹੀਂ, ਕਈ ਵਾਰ ਦੁਹਰਾ ਚੁੱਕਾ ਕਿ ਮਨੁੱਖ ਸਿੱਖ ਵੀ ਸਰੀਰ ਨਹੀਂ, ਗੁਰੂ ਵੀ ਸਰੀਰ ਨਹੀਂ, ਸਿੱਖ ਵੀ ਸਰੀਰ ਨਹੀਂ। ਇਸ ਲਈ ਜ਼ਰੂਰਤ ਹੈ ਸਰੀਰ ਦੀਆਂ ਜਿਹੜੀਆਂ ਲੋੜਾਂ ਨੇ ਮੁਹਤਾਜੀਆਂ ਪੈਦਾ ਕਰਨ ਵਾਲੀਆਂ, ਉਹਨਾਂ ਤੋਂ ਤੂੰ ਬਾਹਰ ਨਿਕਲ। ਉਹਨਾਂ ਨੇ ਤੈਨੂੰ ਮੁਹਤਾਜ ਕੀਤਾ ਹੈ, ਉਹ ਤੇਰੀ ਕਮਜ਼ੋਰੀ ਹੈ, ਕਿਉਂਕਿ ਤੂੰ ਸਰੀਰ ਦੀ ਸਤਾ 'ਤੇ ਜੀਵ ਰਿਹਾ, ਇਹੋ ਹੀ ਤੇਰੀ ਕਮਜ਼ੋਰੀ ਹੈ। ਜਿੰਨੇ ਅਵਗੁਣ ਪੈਦਾ ਕੀਤੇ ਨੇ ਉਹ ਵੀ ਇਹਨੇ ਪੈਦਾ ਕੀਤੇ ਨੇ। ਜੇ ਚੋਰ ਚੋਰੀ ਕਰਦਾ ਤਾਂ ਉਹ ਆਤਮਾ ਲਈ ਨਹੀਂ ਕਰਦਾ, ਸਰੀਰ ਲਈ ਕਰਦਾ ਹੈ।
ਘਰ ਚੰਗਾ ਬਣ ਜਾਇਆ ਹੈ, ਘਰ ਵੱਡੀ ਖਰੀਦ ਸਕਾਂ। ਜਿੰਨੀਆਂ ਵੀ ਕਮਜ਼ੋਰੀਆਂ ਨੇ, ਅਦਮਾਈਆਂ ਨੇ, ਅਦਵਾਟੇਪਣ ਨੇ, ਜਿੰਨੇ ਅਵਗੁਣ ਨੇ, ਸਭ ਅਵਗੁਣਾਂ ਦੀ ਜੜ ਇੱਕ ਹੈ, ਉਹ ਹੈ ਸਰੀਰ ਦੀ ਸਤਾ 'ਤੇ ਜਿਉਣਾ। ਉਹ ਮੁਹਤਾਜ ਕਰਦੇ ਹੈ। ਅਤੇ ਜਿਸ ਦਿਨ ਸਰੀਰ ਦੀ ਲੋੜਾਂ ਤੈਨੂੰ ਭੁੱਲ ਕਰਦੇ ਭੁੱਲ ਜਾਏਗਾ, ਵਿਸ਼ਵਾਸ ਕਰ, ਉਸ ਦਿਨ ਤੇਰੀ ਸਾਰੀ ਅਦਮਾਈ ਖਤਮ ਹੋ ਜਾਏਗੀ। ਅਤੇ ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ ਉਹਦਾ ਤਰੀਕਾ ਇੱਕੋ ਹੈ ਕਿ ਮਾਲਕ ਦੀ ਸ਼ਰਨ ਚਲਾ ਜਾ, ਤੂੰ ਆਪਣੀਆਂ ਅਦਮਾਈਆਂ ਛੱਡ ਦੇ। ਇਹ ਅਦਮਾਈਆਂ ਤੇਰੀਆਂ ਤੇਰੀ ਮਰਜ਼ੀ ਨਾਲ ਖਤਮ ਨਹੀਂ ਹੋ ਸਕਦੀਆਂ। ਉਹਦਾ ਕਾਰਨ ਇਹ ਹੈ ਕਿ ਦੀਨ ਬੰਧ ਸਿਮਰਿਓ ਤਹਿਨਾ ਹੈ ਨਹੀਂ ਕਬੂ ਹੋਤ ਜੋ ਸੰਗ ਸਹਾਈ। ਕਹਿਣ ਲੱਗੇ ਉਹਦਾ ਨਤੀਜਾ ਇਹ ਹੈ ਕਿ ਮਗਨ ਰਹੋ ਮਾਇਆ ਮੈਂ ਨਿਸ ਦਿਨ ਨੇ ਛੂਟੀ ਅਦਮਾਈ। ਇਹ ਅਦਮਾਈ ਇਹ ਕਾਈ ਅੰਦਰਲਾ ਜਿਹੜਾ ਜੰਗਾਲ ਹੈ ਇਹ ਛੁੱਟ ਨਹੀਂ ਸਕਦਾ ਜਿੰਨੀ ਦੇਰ ਤੂੰ ਸਰੀਰ ਦੇ ਤਲ 'ਤੇ ਜਿਉਣਾ ਹੈ। ਸਰੀਰ ਦੇ ਤਲ 'ਤੇ ਮਨੁੱਖ ਹਮੇਸ਼ਾ ਜਿਉਂਦਾ ਹੈ ਔਰ ਇੰਨਾ ਜ਼ਿਆਦਾ ਰੁਚੀ ਰੱਖਦਾ ਸਰੀਰ ਦੇ ਤਲ 'ਤੇ, ਨਹੀਂ ਤਾਂ ਤਨ ਤੰਗ ਉਹ ਉਦੋਂ ਵੀ ਢੱਕਿਆ ਜਾਂਦਾ ਸੀ ਜਦੋਂ ਖੱਦਰ ਦੇ ਕੱਪੜੇ ਪਾਈਦੇ ਸਨ। ਤਨ ਨੂੰ ਸਜਾਉਣਾ ਚਾਹੁੰਦਾ ਆ ਖੁਸ਼ਬੂਆਂ ਜਿੰਨੀਆਂ ਸੰਸਾਰ ਅੰਦਰ ਪੈਦਾ ਹੋਈਆਂ ਨੇ ਇਹ ਤਨ ਲਈ ਪੈਦਾ ਹੋਈਆਂ ਨੇ। ਜਿੰਨਾ ਕਾਸਮੈਟਿਕਸ ਸਭ ਤਨ ਲਈ ਹੈ, ਉਹਦੇ ਨਾਲ ਆਤਮਾ ਨਹੀਂ ਸਜਾਈ ਜਾਂਦੀ। ਔਰ ਮੈਂ ਹੈਰਾਨ ਇਸ ਗੱਲ 'ਤੇ ਹਾਂ, ਗੁਰੂ ਨੇ ਬਾਣੀ ਵਿੱਚ ਆਖਿਆ ਜਿਸ ਦਿਨ ਰੱਬ ਨਾਲ ਜੇ ਔਰਤ ਜੇ ਸ਼ਿੰਗਾਰ ਕਰਦੀ ਹੈ ਤਾਂ ਉਹ ਤਨ ਨਾਲ ਕਰਦੀ ਹੈ, ਤਨ ਦਾ ਸੰਬੰਧ ਕੰਤ ਨਾਲ ਹੈ। ਅਤੇ ਜਿਸ ਦਿਨ ਉਹ ਰੱਬ ਨਾਲ ਨੂੰ ਕੰਤ ਮੰਨਦੀ ਹੈ ਉਸ ਦਿਨ ਕੀ ਲਫਜ਼ ਆਉਂਦੇ ਨੇ ਗੁਰਬਾਣੀ ਵਿੱਚ ਕਹਿੰਦੇ ਨੇ ਮੈਂ ਕਾਮਣ, ਉੱਥੇ ਵੀ ਲਫਜ਼ ਕਾਮਣ ਹੈ, ਮੈਂ ਕਾਮਣ ਮੇਰਾ ਕੰਤ ਕਰਤਾਰ। ਹੁਣ ਕਰਤਾਰ ਕੰਤ ਹੋਵੇ ਜਿੰਦਾ ਸਰੀਰ ਕੋਈ ਨਹੀਂ, ਕੋਈ ਔਰਤ ਸੰਸਾਰਿਕ ਸਰੀਰਧਾਰੀ ਔਰਤ ਕਿਸੇ ਐਸੇ ਨਾਲ ਵਿਆਹ ਕਰਾ ਸਕਦੀ ਹੈ ਜਿੰਦਾ ਸਰੀਰ ਹੀ ਕੋਈ ਨਾ ਹੋਵੇ? ਆਖੇਗੀ ਮੈਂ ਭੂਤ ਪ੍ਰੇਤ ਨਾਲ ਥੋੜ੍ਹਾ ਵਿਆਹ ਕਰਾਉਣਾ ਹੈ। ਕੋਈ ਆਤਮਾ ਐਸੀ ਹੋਵੇ ਜਿਹੜੀ ਪਛਾਣ ਕਰਦੀ ਹੋਵੇ ਕਿ ਮੇਰਾ ਰੱਬ ਜਿਹੜਾ ਉਹਦਾ ਸਰੀਰ ਕੋਈ ਨਹੀਂ, ਮੈਨੂੰ ਮੇਰਾ ਕੰਤ ਉਹ ਹੈ। ਅਤੇ ਫਿਰ ਸੋਚੋ ਉਸ ਕੰਤ ਦਾ ਸ਼ਿੰਗਾਰ ਵੀ ਤਾਂ ਉਹੋ ਜਿਹਾ ਹੀ ਹੋਵੇਗਾ, ਸੰਸਾਰਿਕ ਕੱਪੜਾ ਨਹੀਂ ਹੋਵੇਗਾ। ਗੁਰੂ ਆਖਦੇ ਨੇ ਮੈਂ ਕਾਮਣ ਮੇਰਾ ਕੰਤ ਕਰਤਾਰ। ਹੁਣ ਦੇਖ ਰਚ ਰਚ ਤਾਂ ਕੋ ਰਚ ਰਚ ਤਾਂ ਕੋ ਕਰੋ ਸ਼ਿੰਗਾਰ। ਮੈਂ ਉਹਦੇ ਲਈ ਸ਼ਿੰਗਾਰ ਕਰਨੀ ਆ। ਹੁਣ ਸੋਚੋ ਜਿੰਦਾ ਤਨ ਕੋਈ ਨਹੀਂ, ਜਿੰਦਾ ਸਰੀਰ ਕੋਈ ਨਹੀਂ, ਜਿੰਦਾ ਰੂਪ ਨਾ ਰੇਖ ਨਾ ਰੰਗ ਕਿਛ ਹੈ, ਐਸਾ ਪ੍ਰਭੂ ਜਿਹੜਾ ਹੈ ਉਹਦੇ ਨਾਲ ਜਿਹੜਾ ਰਿਸ਼ਤਾ ਜੋੜਦਾ ਹੈ, ਉਹਦੇ ਲਈ ਜਿਹੜਾ ਸ਼ਿੰਗਾਰ ਕਰਦਾ, ਉਹਨੂੰ ਸੰਸਾਰਿਕ ਕਾਸਮੈਟਿਕਸ ਦੀ ਲੋੜ ਹੈ?
ਉਹਨੂੰ ਸੰਸਾਰਿਕ ਬਹੁਤ ਵਧੀਆ ਸੂਟਾਂ ਦੀ ਲੋੜ ਹੈ ਅਤੇ ਦੌਲਤ ਤਾਂ ਖਤਮ ਹੋ ਗਈ, ਦੌਲਤ ਤਾਂ ਇਹਨਾਂ ਕੰਮਾਂ ਵਾਸਤੇ ਹੈ। ਅਤੇ ਗੁਰੂ ਨੇ ਇੱਥੇ ਕਾਮਨ ਅਤੇ ਲਫਜ਼ ਕਣਕ ਅਤੇ ਕਾਮਨ ਜਿਹੜੇ ਵਰਤੇ ਨੇ ਉਹ ਸਿਰਫ ਇਸ ਸਾਰੀ ਚੀਜ਼ ਨੂੰ ਇੱਕ ਦੋ ਲਫਜ਼ਾਂ ਵਿੱਚ ਸਮੇਟ ਦਿੱਤਾ ਹੈ ਕਿ ਕਣਕ ਕਾਮਨ ਤੋਂ ਭਾਵ ਹੈ ਤੂੰ ਸੰਸਾਰ ਨਾਲ ਲਿਪਤ ਹੋ ਚੁੱਕਾ ਹੈ, ਤੇਰੇ ਕੋਲ ਸਮਾਂ ਹੀ ਨਹੀਂ ਕਿ ਤੂੰ ਉਸ ਨਿਰੰਕਾਰ ਨਾਲ ਜੁੜ ਸਕੇ ਜਿਹੜਾ ਨਿਰੰਕਾਰ ਕਿਸੇ ਲੋੜ ਦਾ ਮੁਹਤਾਜ ਨਹੀਂ। ਕਹਿਣ ਲੱਗੀ ਕਹੋ ਆਪਣੀ ਅਦਮਾਈ ਉਰਜਾ ਕਣਕ ਕਾਮਨੀ ਕੇ ਰਸ, ਨਹੀਂ ਤਾਂ ਇਹ ਭੁਲੇਖਾ ਨਾ ਪੈ ਜਾਏ ਕਣਕ ਕਾਮਣੀ ਤੋਂ ਭਾਵ ਔਰਤ ਤੋਂ ਨਫ਼ਰਤ ਹੈ। ਬਲਕਿ ਇਹੀ ਗੱਲ ਅਖੀਰਲੀ ਤੁਕ ਅੰਦਰ ਰੱਖ ਦਿੱਤੀ। ਕਹਿਣ ਲੱਗੇ ਸੋ ਕਿਉਂ ਮੰਦਾ ਆਖੀਏ ਜਿਤ ਜਾਮੇ ਰਾਜਾਨ, ਅੱਗੋ ਕੀ ਹੈ ਭੰਡੋ ਹੀ ਭੰਡ ਉਪਜੇ ਭੰਡੇ ਬਾਜ ਨਾ ਕੋਏ। ਕੋਈ ਚੀਜ਼ ਸੰਸਾਰ ਦੀ ਔਰਤ ਬਿਨਾਂ ਪੈਦਾ ਨਹੀਂ ਹੁੰਦੀ। ਜੇ ਸੰਸਾਰ ਅੰਦਰ ਜੀਵ ਪੰਛੀ, ਜੇ ਸੰਸਾਰ ਅੰਦਰ ਖੇਤੀਬਾੜੀ ਜਾਂ ਫਰੂਟ ਵੀ ਪੈਦਾ ਹੁੰਦਾ ਉਹਨੂੰ ਵੀ ਧਰਤੀ ਮਾਂ ਚਾਹੀਦੀ ਹੈ, ਲੋੜ ਹੈ। ਕਹਿਣ ਲੱਗੇ ਭੰਡੇ ਬਾਜ ਨਾ ਕੋਏ, ਅਤੇ ਫਿਰ ਨਾਲ ਹੀ ਕਹਿਣ ਲੱਗੇ ਨਾਨਕ ਭੰਡੇ ਬਾਹਰਾ ਕੌਣ, ਜਿਹੜਾ ਔਰਤ ਤੋਂ ਜਨਮ ਨਹੀਂ ਲੈਂਦਾ, ਜਿੰਦਾ ਮਾਈ ਬਾਪ ਕੋਈ ਨਹੀਂ। ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਏ, ਇੱਕ ਪ੍ਰਭੂ ਹੈ ਜਿਹੜਾ ਸਵੈ ਬੰਗ ਹੈ। ਜੇ ਤੂੰ ਉਹਦੇ ਨਾਲ ਜੁੜੇਗਾ ਤੇਰੀ ਸਾਰੀ ਮੁਹਤਾਜੀ ਖਤਮ ਹੋਏਗੀ, ਤੇਰੀ ਸਾਰੀ ਮੁਹਤਾਜੀ ਕਮੀ ਜਿਹੜੀ ਹੈ ਉਹ ਦੌਲਤ ਅਤੇ ਔਰਤ ਵਿੱਚ, ਭਾਵ ਤੂੰ ਸੰਸਾਰ ਵਿੱਚ ਜੀਉ ਰਿਹਾ ਹੈ ਜਿੱਥੇ ਸੰਸਾਰ ਦੇ ਉਸੇ ਬੰਧਨ ਵਿੱਚ ਪਿਆ ਹੋਇਆ, ਜਿਸ ਬੰਧਨ ਦਾ ਸੰਸਾਰ ਬੱਝਿਆ ਹੋਇਆ ਅੱਜ ਤੱਕ ਆਪਣੇ ਆਪ ਵਿੱਚ ਤੜਪ ਰਿਹਾ। ਗੁਰੂ ਕਹਿੰਦੇ ਨੇ ਉਰਜਾ ਕਣਕ ਕਾਮਨੀ ਕੇ ਰਸ, ਮੈਂ ਕੀਰਤ ਪ੍ਰਭ ਗਾਈ ਲਫਜ਼ਾਂ ਨੂੰ ਚੰਗੀ ਤਰ੍ਹਾਂ ਅਨਵੈ ਕਰਕੇ ਸਮਝਣਾ ਹੈ। ਕਣਕ ਤੋਂ ਭਾਵ ਦੌਲਤ,
ਕਾਮਣੀ ਤੋਂ ਭਾਵ ਔਰਤ, ਔਰਤ ਤੋਂ ਭਾਵ ਇੱਕ ਰੂਪ ਨਹੀਂ। ਜਿਵੇਂ ਔਰਤ ਦੇ ਕਈ ਰੂਪ ਨੇ, ਇਸੇ ਤਰ੍ਹਾਂ ਦੌਲਤ ਦੇ ਕਈ ਰੂਪ ਨੇ। ਸਿਰਫ ਇੱਕੋ ਰੂਪ ਸਮਝਿਆ ਹੈ ਕਿ ਔਰਤ ਜੀਵਨ ਸਰੀਰਕ ਦਿੰਦੀ ਹੈ, ਔਰਤ ਸੰਸਾਰ ਦੀ ਜਨਮਦਾਤਾ ਹੈ। ਜੇ ਔਰਤ ਨਾ ਹੋਵੇ ਤਾਂ ਪੰਛੀ ਵੀ ਪੈਦਾ, ਉਹਨਾਂ ਵਿੱਚ ਵੀ ਔਰਤ ਹੈ, ਜਾਨਵਰ ਵੀ ਪੈਦਾ ਹੁੰਦੇ ਨੇ, ਮਨੁੱਖ ਵੀ ਪੈਦਾ ਹੁੰਦੇ ਨੇ, ਦੇਵਤੇ ਵੀ ਪੈਦਾ ਹੁੰਦੇ ਨੇ, ਮੰਗਤੇ ਵੀ ਪੈਦਾ ਹੁੰਦੇ ਨੇ ਅਤੇ ਰਾਜੇ ਵੀ ਪੈਦਾ ਹੁੰਦੇ ਨੇ। ਸੋ ਕਿਉਂ ਬੰਦਾ ਆਖੀਏ ਜਿਤ ਜੰਮੇ ਰਾਜਾਨ, ਉਹ ਸੰਸਾਰ ਦਾ ਕਾਰਨ ਹੈ ਉਪਜ ਦਾ, ਸੰਸਾਰ ਦਾ। ਪਰ ਜੇ ਤੂੰ ਸੰਸਾਰ ਨਾਲੋਂ ਨਿਰੰਕਾਰ ਵੱਲ ਵਧਣਾ ਹੈ ਤਾਂ ਫਿਰ ਤੈਨੂੰ ਸਰੀਰਕ ਜ਼ਿੰਮੇਵਾਰੀਆਂ, ਫਿਰ ਤੈਨੂੰ ਸਰੀਰਕ ਮੁਹਤਾਜੀਆਂ, ਦੌਲਤ ਦੀਆਂ ਭੁੱਲਣੀਆਂ ਪੈਣਗੀਆਂ। ਉੱਥੇ ਤੂੰ ਆਖੇਂਗਾ ਜੇ ਰਾਜ ਦੇਣ ਤਾਂ ਕਵਨ ਵਡਾਈ, ਜੇ ਭੀਖ ਮੰਗਾਵੇਂ ਤਾਂ ਕਿਆ ਘਟ ਜਾਈ, ਮੈਨੂੰ ਕਿਸੇ ਚੀਜ਼ ਦੀ ਮੁਹਤਾਜੀ ਨਹੀਂ। ਉਹ ਹੈ ਨਿਰੰਕਾਰ ਦਾ ਰਸਤਾ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚੇ ਕਹਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।